प्राइम एशिया टीवी देख रहे सारे दर्शकों का स्वागत, मैं हाँ अवनीत सिंह तेजा। असी अक्सर बहुत सारिया फिल्मों की गल करते हैं, बहुत सारिया फिल्म चंगी चल जाएँ, कुछ फिल्म कभी दर्शकों को थोड़ा पसंद आ, कुछ ज़्यादा पसंद आ, बहुत सारिया फिल्म होंदिया, जिक्र बहुत ज़्यादा होंगे, पर जदों जे कमाई के पक्षों वेखिए तो फिल्म वो खास सफल नहीं मनिया जा। पर हुण साडे कोल इक अजिही फिल्म आई है, जे मैं तुहानूं अपनी निजी राय शुरू में ही दे देवां, मैं फिल्म का जो ट्रेलर वेख्या तो मेरा मन जिहड़ा वो फिल्म नूं हुणे तों वेखण लई लोचन लग पिया। पता नहीं क्यों, बहुत घट बार इस तरह होया कि कोई फिल्म किसी फिल्म का ट्रेलर वेख्या होए तो तुहानूं इन्नी ओह खिच पाउंदी होवे कि वेखणी चाहीदी है। जी हाँ, मैं फिल्म की गल कर रहा राणा रणबीर हुणां दी आउण वाली फिल्म असीस की, तो उस फिल्म के किरदार निभाने वाले राजबीर मेरे नाल ने। राजबीर स्वागत है। सुतेजा भाजी बहुत बहुत धन्यवाद जी, सत श्री अकाल प्राइम एशिया टीम दी सारे। जदों आप गल करते हैं असीस मूवी की, जिस तरह लोगों वालों ट्रेलर पसंद किया जा रहा, जिस तरह अदाकारी पसंद की जा रही है, तुसीं दसो असीस का मुढ़ बजिया कित्थों है? अच्छा, असीस का मुढ़ तेजा भाजी, पहला तो तुहाडा धन्नवाद, मैं बहुत सारी थावां ते आपां इकट्ठे हुंदे सी, पर अज इस कुर्सी ते बैठण लई तुसीं मैनूं टाइम दित्ता, सो तुहाडा बहुत धन्नवाद, तुसीं सपोर्ट करदे हो बिल्कुल। सो असीस का मुढ़ जी ब्लैसिंग्स है ना जी। सो क्योंकि असीसा हर एक इंसान की जिंदगी दे विच बहुत बड़ा रोल अदा करदियां ने। सो भाई राणा रणवीर उन्हां दी सोच सी, तकरीबन उह कहिंदे 1.5 साल इस स्टोरी ते कम कीता जी उन्होंने। अच्छा, उहदे 6 ड्राफ्ट अलग अलग लिखे कि 1, 2, 3, 4, 5, 6। वो तो बाद मतलब वो फुली प्रिपेयर्ड सीगे। अच्छा। जो उन्होंने सैट पर लैके गए ना कि करैक्टर घड़ने, किहड़ा करैक्टर किदां फिट होना, किहदे करैक्टर करैक्टर तो किहड़ा कम करवाउणा, ते उहदा थीम किस तरीके नाल लैके जाणा, तुसीं ट्रेलर देखिया होना। तो ईवन जिहड़ा पोस्टर आ, कई बार ये हुंदा कि मूवी बन जाती है जी, उस तो बाद बंदा सोचता कि हुण पोस्टर किदां दा बनाया जाए जी। सो मूवी लिखते पोस्टर तैयार हो चुका सी कि एक मैनूं लक्की भाजी नाल वी गलबात हुई, तो उन्होंने मैनूं दस्सिया कहिंदे यार असीस मूवी का नाम आ, ते पहली गल उन्होंने जिहड़ी दसी कि उहदा पोस्टर ये आ कि गारे दे विच लिबड़ी हुई माँ, बिल्कुल, ते गारे दे विच लिबड़िया होया पुत्त, माँ उहदे कनेड़ियां ते बैठी है, ये पोस्टर आ। अच्छा। सो सक्रिप्ट तो पहला मैनूं उन्होंने पोस्टर दसता सी, ते मैं कहा भाजी बहुत बाकमाल चीज़ आ, कि एक तुहाडी भावुकता दे नाल भी जुड़दी है। सो एक थीम जिहड़ा मैनूं लगता कि असीस आ, उह बहुत वधिया थीम नूं लैके मूवी बनाई गई जी। राजवीर दी गल करदे आ, स्टेज तुसीं करदे रहे हो, मीडिया नाल लंबे समें ते जुड़े हो जी, रेडियो होस्ट तुसीं करदे हो, टीवी करदे हो, ये सीधा फिल्म वल ये किवें बन गया सबब? तेजा भाजी कई बार ये होंगे कि जो तुसी ना मीडिया के नाल जुड़ते हो, पहला इंडिया के भी जलंधर दूरदर्शन के बहुत सारे प्रोग्राम करता सी, फिर एज ए भंगड़ा आर्टिस्ट बहुत सारे कलाकारों मैं परफॉर्म करने का मौका मिलता रहा, इतने कनेडा के आए रेडियो प्रोग्राम शुरू कर लिया जी, टीवी प्रोग्राम शुरू कर लिया, तो एक मैं स्टोरी का सैगमेंट सुना हाँ जी। अच्छा। वो जो मैं स्टोरी सुना हाँ तो वह बहुत सारिया जो कॉल्स रेडियो पर आनियाँ, भाजी तुम फिल्मों के जाने चाहिए हो। अच्छा। तुम मूवी के काम हो, मैं क्या मैं भी एक तो बहुत वही गल है ना, सो ये तो एक पार्ट अपना जो असं अदा करते हैं। तो जदों भाई राणा रणवीर हुणी इत्थे पहुंचे तो उन्होंने भी उस रेडियो ते साडी इंटरव्यू चल रही थी, उन्होंने रेडियो ते अनाउंस करता सी कि असीस जिहड़ा है जी मूवी का नाम रजिस्टर हो चुका, तो राजवीर जिहड़े 5-6 करैक्टर मेन होणगे उन्होंने विचों एक करैक्टर राजवीर अदा करेगा। तो जदों भाई राणा रणवीर हुणी इंडिया च गए तो उन्होंने मैंने मैसेज आया कि तू ये करैक्टर करना चाहना, तो साढ़े वालों तेरे लिए ऐसा, तो मेरे लिए बहुत वही गल सी कि भाई राणा रणवीर उन्होंने नाल इस मूवी के पार्ट बनना अदाकार के तौर पर मेरे लिए खुशकिस्मती है जी। जो इस फिल्म का हिस्सा बने हो तुम, कई कुछ सीखने को मिलता बहुत बहुत कुछ, क्योंकि राणा रणवीर हुणा वर्गा इन्ना सीनियर आर्टिस्ट उहदे कोलों की कुछ सीखने को मिलिया इस फिल्म के दौरान? उन्होंने कोलों सहनशीलता सीखने को मिली जी, उन्होंने कोलों धीरज सीखने को मिलिया, उन्होंने कोलों ये सीखने को मिलिया कि जदों तुसीं किसी भी हालात के होवो जिहड़ा जज्बा तुहाडा वो ढिल्ला नहीं पैना चाहिए, क्योंकि भाई राणा रणवीर हुणा जदों शूट चल रहा साडा जी, उन्होंने डिस्क की प्रॉब्लम आ गई। अच्छा। तो असी भी कहा कि भाई जी आप 1-2 दिन तुम वेट कर लो, रैसट कर लो, वो कहते जिन्ना खिच सी नेह खाधी वो कर आराम नहीं बहिंदे। सो वो गल सी कि उन्होंने कसक सी कि नहीं ये मैं 19 दिनों के कंप्लीट करना शूट, तो वह एक जिहड़ा सीन आ ना कनेड़ियां ते मां नूं चक्किया होया, हाँ जी, उन्होंने दिनों में बाई जी उन्हों की डिस्क हिली हुई सी, तो सवेरे गलिया के साजरे दिसंबर के महीने के गारे के गुड़च हो के माँ तो नाल पुत वो कनेड़िया चक के उस हालात के जा रहा है। सो मैं सल्यूट करता उन्होंने सोच में कि ऐसा इंसान अपने काम प्रति इन्नी धीरज, तो दूसरा जो तुम किसी आर्टिस्ट नूं दसना जी उन्होंने सत्कार उन्होंने प्यार, जो कोई गलत भी चीज़ लगती कि नहीं यार सीन मैनूं लगता कि प्रॉपर नहीं हो रहा, उन्होंने हस के जाके कान के हौली कितने दस देना इनू इदा नहीं इदा करनी है, आ इतों गर्दन सीधी रख लेनी है, इतों आप अख झमकनी है, इतों आप चीज़ करनी है, क्योंकि कई बार जब तुम थिएटर करते हो उदों कुछ होर आ, जब तुम कैमरे के अगे जाना वो बहुत वीड्डी स्क्रीन पर जानी है तुहाडी चीज़ है ना। सो वो जो बरीकियां ने वो बहुत सीखने मिली जी। अच्छा, हुण जे फिल्म की स्टोरी की गल करिए जिनी तुम दस सकते हो रिलीज़ तो पहला, की है फिल्म की स्टोरी, थीम की है फिल्म का?
ਫਿਲਮ ਦਾ ਥੀਮ ਭਾਅ ਜੀ ਇਹ ਹੈਗਾ ਕਿ ਇੱਕ ਤਾਂ ਜਿੱਦਾਂ ਟ੍ਰੇਲਰ ਤੋਂ ਹੀ ਲੱਗ ਰਿਹਾ ਪਤਾ ਕਿ ਮਾਂ ਪੁੱਤ ਦੀ ਸਟੋਰੀ ਹੈਗੀ ਆ, ਬਹੁਤ ਸਾਰੇ ਗੀਤ, ਬਹੁਤ ਸਾਰੇ ਜਿਹੜਾ ਹੈਗਾ ਮਟੀਰੀਅਲ ਮਾਂ 'ਤੇ ਸ਼ੇਅਰ ਬਹੁਤ ਸਾਰੇ ਪਏ ਹੁੰਦੇ ਆ, ਬੜੇ ਕੋਟ ਪਏ ਆ, ਹੈ ਨਾ, ਪਰ ਇੱਕ ਪ੍ਰੋਪਰ ਫਿਲਮ ਬਣਾ ਦੇਣੀ ਉਸ ਵਿਸ਼ੇ ਨੂੰ ਲੈ ਕੇ ਮਾਂ ਅਤੇ ਪੁੱਤ ਨੂੰ, ਅਤੇ ਮੈਂ ਸਲਿਊਟ ਕਰਦਾ ਇਹ ਸਾਰੇ ਪ੍ਰੋਡਿਊਸਰਸ ਨੂੰ, ਲੱਕੀ ਸੰਧੂ ਹੁਣਾਂ ਨੂੰ, ਬਲਦੇਵ ਬਾਠ ਸਾਹਿਬ ਨੂੰ, ਉਹਨਾਂ ਦੀ ਪੂਰੀ ਟੀਮ, ਰਾਣਾ ਰਣਵੀਰ ਬਾਈ ਜੀ ਆਪ ਐਜ਼ ਏ ਪ੍ਰੋਡਿਊਸਰ ਕੰਮ ਕਰ ਰਹੇ ਆ ਜੀ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਉਹਨਾਂ ਦੇ ਲਈ ਇੱਕ ਆਪ ਪ੍ਰੋਡਿਊਸ ਕਰਨੀ ਫਿਲਮ, ਨਹੀਂ ਤਾਂ ਬੰਦਾ ਸੋਚਦਾ ਕਿ ਯਾਰ ਮੈਂ ਪਹਿਲੀ ਫਿਲਮ ਦੇ ਵਿੱਚ ਡਾਇਰੈਕਸ਼ਨ ਦੇਣੀ ਆ, ਮੈਂ ਕੋਈ ਐਸੀ ਫਿਲਮ ਦਾ ਚੱਕਾਂ ਟੌਪਿਕ ਜਿਹੜੀ ਪਤਾ ਹੀ ਹੋਵੇ, ਸ਼ੋਰ ਸ਼ਾਟ ਹੋਵੇ ਕਿ ਇਹ ਹਿੱਟ ਆ, ਪਰ ਉਹਨਾਂ ਨੇ ਇੱਕ ਇਹ ਵਿਸ਼ਾ ਚੱਕਿਆ ਕਿ ਇਹ ਇੱਕ ਐਕਸਪੈਰੀਮੈਂਟਲ ਆ ਕਿ ਮੈਂ ਇਸ ਵਿਸ਼ੇ ਨੂੰ ਚੱਕਦਾ, ਕੋਈ ਬਹੁਤ ਵੱਡਾ ਸਟਾਰ ਆਰਟਿਸਟ ਮੈਂ ਇਹਦੇ ਵਿੱਚ ਨਹੀਂ ਲੈ ਰਿਹਾ, ਇਹਦੇ ਵਿੱਚ ਜੇ ਸਟਾਰ ਆਰਟਿਸਟ ਕੋਈ ਹੈ ਤਾਂ ਉਹ ਸਬਜੈਕਟ ਆ ਕਿ ਇੱਕ ਸਬਜੈਕਟ ਵਧੀਆ ਹੋਵੇ, ਸਟੋਰੀ 'ਤੇ ਪਕੜ ਹੋਵੇ, ਉਹਨੂੰ ਲੈ ਕੇ ਉਹਨਾਂ ਨੇ ਮੂਵੀ ਬਣਾਈ। ਅਤੇ ਦੂਸਰੀ ਗੱਲ ਇਹ 'ਚ ਰਿਸ਼ਤੇ ਟੁੱਟਣ ਦੀ ਗੱਲਬਾਤ ਵੀ ਆ, ਰਿਸ਼ਤੇ ਜੁੜਨ ਦੀ ਗੱਲਬਾਤ ਵੀ ਆ, ਸਿੱਧੇ ਸਾਧੇ ਬੰਦੇ ਦੀ ਗੱਲਬਾਤ ਵੀ ਆ, ਅਤੇ ਬਹੁਤ ਚੁਸਤ ਚਲਾਕ ਬੰਦੇ ਜਿਹੜੇ ਅੱਜ ਕੱਲ੍ਹ ਦੁਨੀਆ ਦੇ ਵਿੱਚ ਮਿਲਦੇ ਉਹਦੀ ਗੱਲਬਾਤ ਵੀ ਆ, ਅਤੇ ਐਸੇ ਇਨਸਾਨਾਂ ਦੀ ਗੱਲਬਾਤ ਵੀ ਆ ਜਿਹੜਾ ਘਰ ਦੇ ਵਿੱਚ ਹੋਰ ਆ ਅਤੇ ਬਾਹਰ ਲੋਕਾਂ ਦੇ ਲਈ ਹੋਰ ਆ, ਅੰਦਰੋਂ ਹੋਰ ਆ ਬਾਹਰ ਹੋਰ ਆ, ਇੱਕ ਐਸੇ ਇਨਸਾਨਾਂ ਦੀ ਗੱਲਬਾਤ ਵੀ ਆ ਜਿਹੜੇ ਤੁਹਾਨੂੰ ਲੱਗਦਾ ਕਿ ਯਾਰ ਇਹ ਤਾਂ ਬਹੁਤ ਲਿਬੜੇ ਹੋਏ ਆ, ਬਹੁਤ ਇਹ ਤਾਂ ਬਹੁਤ ਗਰੀਬ ਕਿਸਮ ਦਾ ਬੰਦਾ, ਇਹਨੂੰ ਕੌਣ ਪੁੱਛਦਾ ਹੋਊਗਾ, ਅਤੇ ਪਰ ਅੰਦਰੋਂ ਉਹ ਬਹੁਤ ਖੂਬਸੂਰਤ ਇਨਸਾਨ ਹੋ ਸਕਦਾ, ਅਤੇ ਕਈ ਵਾਰ ਤੁਹਾਨੂੰ ਬਹੁਤ ਲਿਸ਼ਕੇ ਪੁੱਛ ਕੇ ਬੰਦੇ ਆ ਜਿਹੜੇ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਲਿਸ਼ਕੇ ਪੁੱਛ ਕੇ ਇਹਦੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ ਹੋਣਾ, ਅਤੇ ਅੰਦਰੋਂ ਹੋ ਸਕਦਾ ਕਿ ਉਹਦੀ ਇਨਸਾਨੀਅਤ ਬਹੁਤ ਲਿਬੜੀ ਹੋਵੇ। ਬਿਲਕੁਲ, ਇਸ ਤਰ੍ਹਾਂ ਦੇ ਕਿਰਦਾਰ ਜਿਹੜੇ ਸਾਨੂੰ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦੇ ਸਾਨੂੰ ਅਕਸਰ ਮਿਲ ਜਾਂਦੇ ਆ, ਅਤੇ ਰਾਣੇ ਹੁਣਾਂ ਦੀ ਇਹ ਸਿਫਤ ਹੈ ਕਿ ਜਿਸ ਤਰ੍ਹਾਂ ਦੇ ਉਹ ਵਿਸ਼ੇ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਆ, ਉਹ ਸਾਡੇ ਸਮਾਜ ਦੇ ਵਿੱਚੋਂ ਨਿਕਲੇ ਹੋਏ ਵਿਸ਼ੇ ਹੁੰਦੇ ਆ, ਉਹ ਜਿਸ ਤਰ੍ਹਾਂ ਆਮ ਅਸੀਂ ਗੱਲ ਕਰਦੇ ਕਿ ਫਿਲਮੀ ਜੀ ਕਹਾਣੀਆਂ, ਉਸ ਤਰ੍ਹਾਂ ਦੀਆਂ ਮੈਨੂੰ ਨਹੀਂ ਲੱਗਦਾ ਕਦੀ ਵੀ ਉਹ ਪਿੱਕ ਕਰਦੇ ਆ। ਨਾ ਜੀ, ਜਿੱਦਣ ਉਹਨਾਂ ਨੇ ਮੈਨੂੰ ਵੀ ਕਿਹਾ ਕਿ ਰਾਜਵੀਰ ਤੇਰਾ ਆਹ ਕਰੈਕਟਰ ਆ, ਅਤੇ ਮੈਂ ਕਿਹਾ ਬਾਈ ਜੀ ਕੋਈ ਗੈਟਅਪ ਦੇ ਵਿੱਚ ਚੇਂਜ ਕਰਨਾ ਜੀ, ਕੋਈ ਮੁੱਛਾਂ ਜਾਂ ਕੁਛ ਇੱਧਰ ਉੱਧਰ ਕਰਨਾ, ਕਹਿੰਦੇ ਨਹੀਂ ਜਿੱਦਾਂ ਦਾ ਹੈਗਾ ਇੱਦਾਂ ਦੇ ਗੈਟਅਪ ਤੇਰਾ ਚਾਹੀਦਾ, ਜੋ ਕੁਛ ਵੀ ਹੈਗਾ, ਕਿ ਇਸ ਮੂਵੀ ਦੇ ਵਿੱਚ ਇੱਕ ਖਾਸੀਅਤ ਇਹ ਹੋਣੀ ਆ ਕੋਈ ਬਹੁਤੀ ਲਿਪਾਪੋਚੀ ਨਹੀਂ ਕੀਤੀ ਗਈ ਜੀ, ਕੋਈ ਇਹ ਨਹੀਂ ਕਿਹਾ ਕਿ ਇਹਨੂੰ ਇੱਥੋਂ ਐਂ ਕਰ ਲਓ, ਇਹਨੂੰ ਆਹ ਕਰ ਲਓ, ਰੀਅਲ ਲਾਈਫ ਦੇ ਵਿੱਚ ਅਸੀਂ ਜਿਹੋ ਜਿਹੇ ਹੈਗੇ ਹਾਂ, ਜਿੱਦਾਂ ਅਸੀਂ ਵਿਚਰਦੇ ਹਾਂ, ਜੇ ਮਾਂ ਦੇ ਨਾਲ ਜਿੱਦਾਂ ਗੱਲਬਾਤ ਕਰਦੇ ਹਾਂ, ਜਿਹੋ ਜਿਹੇ ਕੱਪੜੇ ਅਸੀਂ ਘਰਾਂ ਦੇ ਵਿੱਚ ਪਾਉਂਦੇ ਹਾਂ, ਬਿਲਕੁਲ ਉਹ ਜਿਹੇ ਜਿਹੜੇ ਉਹਦੇ ਕਲਰ ਤੁਸੀਂ ਦੇਖੇ ਹੋਣੇ ਟ੍ਰੇਲਰ ਦੇ ਵਿੱਚ, ਜਾਂ ਜਿਹੜਾ ਉਹਦਾ ਸੰਗੀਤ ਆ ਉਹ ਪਹਿਲਾਂ ਹੀ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਹਿੱਟ ਹੋ ਚੁੱਕਿਆ ਜੀ। ਜੀ ਰਾਜਵੀਰ, ਜਿਵੇਂ ਅਸੀਂ ਫਿਲਮ ਦੇ ਸੰਗੀਤ ਦੀ ਗੱਲ ਕਰ ਰਹੇ ਸੀ, ਕਿਸੇ ਵੀ ਫਿਲਮ ਨੂੰ ਕਾਮਯਾਬ ਕਰਨ ਵਿੱਚ ਅੱਜ ਕੱਲ੍ਹ ਗੀਤਾਂ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਰਿਲੀਜ਼ 'ਤੇ ਫਿਲਮ ਜਦੋਂ ਹੁੰਦੀ ਹੈ ਉਸ ਤੋਂ ਪਹਿਲਾਂ ਲੋਕਾਂ 'ਚ ਪਛਾਣ ਬਣਾਉਂਦੇ ਆ ਸੰਗੀਤ ਅਤੇ ਗੀਤ ਜੀ, ਤੁਹਾਨੂੰ ਕਿਹੜਾ ਗੀਤ ਸਭ ਤੋਂ ਜ਼ਿਆਦਾ ਪਸੰਦ ਹੈ ਜਾਂ ਕਿਹੜੇ ਗੀਤ ਪਸੰਦ ਨੇ ਇਸ ਫਿਲਮ ਦੇ? ਸੋ ਮੈਨੂੰ ਗੀਤ ਤੇਜਾ ਭਾਜੀ ਸਾਰੇ ਪਸੰਦ ਨੇ, ਕਿਉਂਕਿ ਸਾਰੇ ਬਹੁਤ ਵਧੀਆ ਆਵਾਜ਼ਾਂ, ਖੂਬਸੂਰਤ ਆਵਾਜ਼ਾਂ, ਅਤੇ ਬੜੇ ਵਧੀਆ ਜਿਹੜੇ ਤਿੰਨ ਗੀਤਾਂ ਰਾਣਾ ਬਾਈ ਜੀ ਨੇ ਆਪ ਲਿਖੇ ਹੋਏ ਨੇ ਜੀ ਇਹਨਾਂ ਦੇ। ਅੱਛਾ ਜੀ। ਸੋ ਫਕੀਰਾ ਅਤੇ ਇੱਕ ਚੰਨ ਗੀਤ ਆ ਜਿਹੜਾ ਇਹ ਰਿਲੀਜ਼ ਹੋ ਚੁੱਕਿਆ, ਬਾਕੀ ਜਿਹੜੇ ਤਿੰਨ ਗੀਤ ਹੋਰ ਆਉਣੇ, ਟੋਟਲ 5 ਗੀਤ ਨੇ ਜੀ। ਚਲੋ ਆਪਣੇ ਦਰਸ਼ਕਾਂ ਨਾਲ ਵੀ ਸਾਂਝਾ ਕਰਦੇ ਹਾਂ ਇਹ ਗੀਤ। ਹੁਣ ਇਸ ਫਿਲਮ ਨਾਲ ਕਿਉਂਕਿ ਬਹੁਤ ਸਾਰੀਆਂ ਯਾਦਾਂ ਜੁੜ ਜਾਂਦੀਆਂ ਨੇ, ਕਿਉਂਕਿ ਤੁਸੀਂ ਪਹਿਲੀ ਵਾਰ ਫਿਲਮ 'ਚ ਕੰਮ ਕੀਤਾ ਜੀ, ਅਤੇ ਬਹੁਤ ਕੁਛ ਨਵਾਂ ਸਿੱਖਣ ਨੂੰ ਤਾਂ ਮਿਲਿਆ ਜਿਵੇਂ ਤੁਸੀਂ ਆਖਿਆ, ਕੁਛ ਅਜਿਹੀਆਂ ਯਾਦਾਂ ਜਿਹੜੀਆਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨੀਆਂ ਚਾਹੋ ਤੁਸੀਂ? ਇੱਕ ਤਾਂ ਨਾ ਜਦੋਂ ਤੁਸੀਂ ਸੈੱਟ 'ਤੇ ਪਹੁੰਚੇ, ਜਿਸ ਦਿਨ ਮੈਂ ਪਹਿਲੇ ਦਿਨ ਸੈੱਟ 'ਤੇ ਪਹੁੰਚਿਆ, ਉੱਥੇ ਬਹੁਤ ਵਧੀਆ ਇੱਕ ਪਰਿਵਾਰਕ ਮਾਹੌਲ ਮਿਲਿਆ, ਅਤੇ ਮੈਂ ਹਜੇ ਗੱਡੀ ਦੇ ਵਿੱਚੋਂ ਨਿਕਲ ਕੇ ਜਾ ਰਿਹਾ ਸੀ, ਕਿਉਂਕਿ ਪੁਲਿਸ ਵਗੈਰਾ ਦਾ ਸਾਰਾ ਹੁੰਦਾ ਨਾ, ਅਰੇਂਜਮੈਂਟ ਕੀਤਾ ਹੋਇਆ ਵੀ ਜ਼ਿਆਦਾ ਕਰਾਊਡ ਨਾ ਹੋ ਜਾਵੇ, ਅਤੇ ਉਹ ਬਾਹਰ ਹੀ ਮੈਨੂੰ ਜਦੋਂ ਮੈਂ ਗੱਡੀ 'ਚੋਂ ਨਿਕਲਿਆ, ਮੈਨੂੰ ਕਹਿੰਦਾ ਬਾਈ ਜੀ ਰਾਜਵੀਰ ਜੀ, ਮੈਨੂੰ ਬੜੀ ਖੁਸ਼ੀ ਵੀ ਮੈਨੂੰ ਕਿਵੇਂ ਪਛਾਣ ਲਿਆ ਨਾ ਅੱਜ ਤੱਕ, ਅਤੇ ਉਹ ਕਹਿੰਦੇ ਜੀ ਆ ਜਾਓ ਤੁਸੀਂ ਅੰਦਰ। ਜਦੋਂ ਮੈਂ ਅੰਦਰ ਗਿਆ ਅਤੇ ਬਾਈ ਰਾਣਾ ਰਣਵੀਰ ਹੋਣੀ, ਮੈਡਮ ਰੁਪਿੰਦਰ ਰੂਪੀ ਹੋਣੀ, ਅਸਲੀ ਜਿਹੜੀ ਕਿਰਦਾਰ ਨੇ ਸਰਦਾਰ ਸੋਹੀ ਸਾਹਿਬ, ਉਹ ਸਦਾ ਹੀ ਉੱਥੇ ਬੈਠੇ ਰਹਿੰਦੇ ਸੀ, ਉਹਨਾਂ ਤੋਂ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਸੀਗੀਆਂ। ਇੱਕ ਸਾਡਾ ਸੀਨ ਸੀਗਾ ਜਿਹਦੇ ਵਿੱਚ ਮੈਡਮ ਰੁਪਿੰਦਰ ਰੂਪੀ ਸਾਡੇ ਨਾਲ ਨੇ, ਉਹ ਘਰ ਦਾ ਸੀਨ ਸੀਗਾ, ਅਤੇ ਉਹ ਸੀਨ ਰੋਣ 'ਤੇ ਸ਼ੁਰੂ ਹੁੰਦਾ ਸੀਗਾ, ਅਤੇ ਮੈਂ ਹੈਰਾਨ ਸੀ ਕਿ ਅਸਲੀ ਆਰਟਿਸਟ ਇਹ ਹੁੰਦੇ ਆ, ਅਤੇ ਉਹਨਾਂ ਨੇ ਇੱਕਦਮ ਅਸਲੀ ਹੰਝੂ ਆ ਰਹੇ ਸੀ ਉਹਨਾਂ ਦੇ ਅੱਖਾਂ ਦੇ ਵਿੱਚੋਂ, ਕੋਈ ਗਲਾਸਟਿਨ ਕੋਈ ਕੁਛ ਨਹੀਂ ਪਾਇਆ ਜੀ। ਅੱਛਾ। ਸੋ ਅਦਾਕਾਰੀ ਅਤੇ ਜਿੰਨੇ ਕੈਮਰੇ ਦੇ ਪਿੱਛੇ ਖੜ੍ਹੇ ਸੀ ਸਾਰਿਆਂ ਨੇ ਤਾੜੀਆਂ ਮਾਰ ਕੇ ਉਹ ਕਹਿੰਦੇ ਵੀ ਆਹ ਸੀਨ ਕੰਪਲੀਟ ਹੋਇਆ, ਸਾਰੇ ਥੀਏਟਰ ਦੇ ਕਲਾਕਾਰ ਤਕਰੀਬਨ ਸਾਰੇ ਮੰਝੇ ਹੋਏ ਐਕਟਰ ਸੀਗੇ, ਕਈ ਲੰਮੇ ਸੀਨ ਸੀ, ਸਾਨੂੰ ਲੱਗਦਾ ਸੀ ਕਿ ਉਹਦੀ ਕਿ ਉਹਨੂੰ ਕੱਟ ਕੇ ਕਰਨਾ ਪੈਣਾ, ਪਰ ਕੋਸ਼ਿਸ਼ ਇਹ ਹੁੰਦੀ ਸੀ ਕਿ ਉਹ ਸੀਨ ਆ ਜਿਹੜਾ ਉਹ ਵਨ ਸ਼ਾਟ ਦੇ ਵਿੱਚ ਲਿਆ ਜਾ ਸਕੇ। ਸੋ ਮੈਨੂੰ ਲੱਗਦਾ ਕਿ ਇਹ ਇੱਕ ਬਾਈ ਰਾਣਾ ਰਣਵੀਰ ਉਹਨਾਂ ਦੀ ਸੋਚ ਸੀ ਕਿ ਇਸ ਤਰੀਕੇ ਦੇ ਨਾਲ ਮੂਵੀ ਆ ਜਿਹੜੀ ਉਹ ਪ੍ਰਪੇਅਰ ਹੋ ਕੇ ਚੱਲਿਆ ਜਾਵੇ, ਅਤੇ ਜਿੰਨੇ ਥੀਏਟਰ ਦੇ ਆਰਟਿਸਟ ਕਹਿ ਲਓ ਜਾਂ ਜਿੰਨੇ ਤੁਸੀਂ ਕਹਿ ਸਕਦੇ ਹੋ ਕਿ ਮੂਵੀਜ਼ ਦੇ ਵਿੱਚ ਮੰਝੇ ਹੋਏ ਆਰਟਿਸਟ ਸੀਗੇ, ਮਲਕੀਤ ਰਾਣੀ ਸਾਹਿਬ ਦੀ ਗੱਲਬਾਤ ਕਰ ਸਕਦੇ ਹੋ ਤੁਸੀਂ, ਕੁਲਜਿੰਦਰ ਸਿੱਧੂ ਬਾਈ ਜੀ ਦੀ ਗੱਲਬਾਤ ਕਰ ਸਕਦੇ ਹੋ, ਟ੍ਰੇਲਰ 'ਚ ਵੀ ਤੁਸੀਂ ਦੇਖਿਆ, ਬਹੁਤ ਬਹੁਤ ਇੱਕ ਪਰਿਵਾਰਕ ਮਾਹੌਲ ਉੱਥੇ ਸੀਗਾ ਜੀ। ਪ੍ਰਾਈਮ ਏਸ਼ੀਆ ਟੀਵੀ ਦੇ ਦਰਸ਼ਕਾਂ ਵਾਸਤੇ ਰਾਜਵੀਰ ਕੋਈ ਨਵਾਂ ਚਿਹਰਾ ਨਹੀਂ ਹੈ, ਰਾਜ
ਖੁੱਲ੍ਹ ਕੇ ਆਪਣੀ ਪਰਫਾਰਮੈਂਸ ਦੇ ਸਕੇ। ਇਹ ਤੁਸੀਂ ਸਾਰਿਆਂ ਨੇ ਦੇਖਿਆ, ਇਹਨਾਂ ਦੀ ਪਰਫਾਰਮੈਂਸ ਫਿਲਮ ਵਿੱਚ ਕਿਵੇਂ ਰਹੀ ਉਹ ਤਾਂ ਤੁਸੀਂ ਫਾਈਨਲ ਕਰਨਾ, ਤੁਸੀਂ ਦੇਖ ਕੇ ਦੱਸਣਾ ਅਤੇ ਦੇਖ ਕੇ ਸਾਨੂੰ ਸੁਨੇਹਾ ਜ਼ਰੂਰ ਦਿਓ ਜੋ ਅਸੀਂ ਇਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਹੁਣ ਰਾਜ ਗੱਲ ਕਰਦੇ ਹਾਂ ਕਿ ਬਾਕੀ ਕਿਰਦਾਰ, ਬਾਕੀ ਕਿਹੜੇ ਕਿਹੜੇ ਸਾਰੇ ਕਲਾਕਾਰ ਕੌਣ ਕੌਣ ਨੇ ਇਹਦੇ ਵਿੱਚ? ਇਹਦੇ ਵਿੱਚ ਜੀ ਮਲਕੀਤ ਰੌਣੀ ਭਾਅ ਜੀ ਹੈਗੇ ਆ ਜੀ, ਮੈਡਮ ਰੁਪਿੰਦਰ ਰੂਪੀ ਜੀ ਆ, ਸੀਮਾ ਕੌਸ਼ਲ ਜੀ ਆ, ਪ੍ਰਦੀਪ ਸਰਾਹ ਉਹਨਾਂ ਦੀ ਮੈਂ ਤੁਹਾਨੂੰ ਗੱਲਬਾਤ ਕੀਤੀ ਆ, ਸੋ ਬਹੁਤ ਬੜਾ ਅੱਛਾ ਕਰੈਕਟਰ ਉਹਨਾਂ ਦਾ, ਰਘਵੀਰ ਬੋਲੀ ਆ ਜੀ ਉਹਨਾਂ ਦਾ ਬੜਾ ਅੱਛਾ ਕਰੈਕਟਰ ਆ। ਸੋ ਸਾਰੇ ਜਿਹੜੇ ਆ, ਸਰਦਾਰ ਸੋਹੇ ਸਾਹਿਬ ਦੀ ਗੱਲਬਾਤ ਕਰ ਲਈਏ, ਸੋ ਮੰਝੇ ਹੋਏ ਜਿਹੜੇ ਥੀਏਟਰ ਦੇ ਐਕਟਰ ਆ ਜਾਂ ਮੰਝੇ ਹੋਏ ਜਿਹਨਾਂ ਨੂੰ ਤੁਸੀਂ ਆਮ ਤੌਰ 'ਤੇ ਸਕਰੀਨਾਂ 'ਤੇ ਦੇਖਦੇ ਹੋ ਜੀ, ਉਹ ਸਾਰੇ ਕਿਰਦਾਰ ਇਸ ਮੂਵੀ ਦੇ ਵਿੱਚੋਂ ਮਿਲਣੇ ਆ। ਅਤੇ ਖਾਸ ਗੱਲ ਇਹ ਆ ਕਿ ਹਰ ਕਿਰਦਾਰ ਨੇ ਜੀ ਜਾਨ ਦੇ ਨਾਲ, ਮਤਲਬ ਇੱਕ ਇਹ ਮੈਨੂੰ ਲੱਗਦਾ ਕਿ ਹੁਣ ਅਸੀਸ ਸਾਡੀ ਨਹੀਂ ਰਹਿ ਗਈ ਜੀ, ਅਸੀਸ ਲੋਕਾਂ ਨੇ ਆਪਣੀ ਬਣਾ ਲਈ ਆ। ਤੁਸੀਂ ਦੇਖਿਆ ਹੋਊਗਾ ਫੇਸਬੁੱਕ 'ਤੇ ਆਪਣੀ ਮਾਂ ਦੇ ਨਾਲ ਫੋਟੋ ਖਿਚਾ ਕੇ, ਆਹ ਵੀ ਮੇਰੇ ਟੈਗਲਾਈਨ ਥੱਲੇ ਲਿਖਿਆ ਆਈ ਲਵ ਮਾਈ ਮਦਰ ਜੀ। ਸੋ ਆਈ ਲਵ ਮਾਈ ਮਦਰ, ਕਿ ਜਿਹੜਾ ਬੰਦਾ ਵੀ ਮਾਂ ਨੂੰ ਪਿਆਰ ਕਰਦਾ, ਜਿੱਥੇ ਭੋਲੇਪਣ ਦੀ ਅਤੇ ਚਲਾਕੀ ਦੀ ਕਹਾਣੀ ਆ, ਉੱਥੇ ਮਾਂ ਦੇ ਪਿਆਰ ਦੀ ਬਹੁਤ ਖੂਬਸੂਰਤ ਕਹਾਣੀ ਆ। ਅਤੇ ਮੈਨੂੰ ਇੱਕ ਡਾਇਲੋਗ ਬਹੁਤ ਪਸੰਦ ਆ ਇਸ ਮੂਵੀ ਦੇ ਵਿੱਚ, ਉਹ ਜਦੋਂ ਵੀ ਡਾਇਲੋਗ ਮੇਰੇ ਜ਼ਿਹਨ ਦੇ ਵਿੱਚ ਆਉਂਦਾ ਤਾਂ ਮੈਨੂੰ ਉਹ ਮਾਂ ਦਾ ਡਾਇਲੋਗ ਆ ਜ਼ਰੂਰ। ਸੋ ਜੇ ਸਾਂਝਾ ਕਰੋ। ਹਾਂਜੀ, ਉਹ ਡਾਇਲੋਗ ਇਹ ਆ ਕਿ ਉਹ ਪੁੱਤ ਖੜ੍ਹੇ ਆ, ਉਹਦੇ ਧੀਆਂ ਪੁੱਤ ਖੜ੍ਹੇ ਆ, ਅਤੇ ਮਾਂ ਕਹਿੰਦੀ ਆ, ਕਹਿੰਦੀ ਪੁੱਤ ਲੋਕ ਤਾਂ ਆਪਣਾ ਨਾਂ ਨਹੀਂ ਛੱਡਦੇ, ਤੁਸੀਂ ਮਾਂ ਹੀ ਛੱਡਤੀ। ਮੈਨੂੰ ਮਤਲਬ ਰੌਂਗਟੇ ਖੜ੍ਹੇ ਕਰ ਦਿੰਦਾ ਕਿ ਸੱਚੀ ਲੋਕ ਆਪਣਾ ਨਾਂ ਨਹੀਂ ਛੱਡ ਕੇ ਰਾਜੀ। ਜੇ ਅੱਜ ਰਾਜਵੀਰ ਬੋਪਰ ਹੈ, ਮੈਨੂੰ ਕੋਈ ਬੰਦਾ ਕਹਿ ਦੇ ਤੂੰ ਨਾ ਹਰਮੀਤ ਸਿੰਘ ਆਪਣਾ ਨਾਂ ਰੱਖ ਲਾ ਜੀ, ਨਹੀਂ ਰੱਖ ਸਕਦਾ ਕੋਈ ਬੰਦਾ ਆਪਣਾ ਨਾਂ ਛੱਡ ਕੇ ਨਹੀਂ ਰਾਜੀ, ਬਹੁਤ ਔਖਾ ਬਣਦਾ। ਜੇ ਨਾਂ ਨਹੀਂ ਛੱਡ ਕੇ ਰਾਜੀ ਤਾਂ ਫਿਰ ਮਾਂ ਕਿੱਦਾਂ ਛੱਡ ਕੇ ਰਾਜੀ ਹੋ ਜਾਂਦੇ ਹਾਂ ਅਸੀਂ। ਸੋ ਇਹ ਕਹਾਣੀ ਪਤਾ ਨਹੀਂ ਕਿੰਨੇ ਕੁ ਮੋੜਾਂ ਦੇ ਵਿੱਚੋਂ ਲੰਘ ਕੇ ਤੁਸੀਂ 22 ਜੂਨ ਨੂੰ ਜਦੋਂ ਦੇਖਣ ਜਾਣਾ, ਮੈਨੂੰ ਲੱਗਦਾ ਕਿ ਸੱਚੀ ਸ਼ਾਬਾਸ਼ ਤੁਸੀਂ ਦਿਓਗੇ, ਕਿਉਂਕਿ ਇੱਕ ਮੀਨਿੰਗਫੁੱਲ ਸਿਨੇਮਾ ਜਿਹੜਾ ਉਹਨੂੰ ਬਾਈ ਰਾਣੇ ਰਣਵੀਰ ਹੋਣੀ। ਆਪਣੇ ਕਿਰਦਾਰ ਬਾਰੇ ਵੀ ਗੱਲ ਕਰ ਦਿਓ ਕਿ ਤੁਸੀਂ ਕਿਹੜਾ ਕਿਰਦਾਰ ਨਿਭਾਇਆ ਇਹਦੇ ਵਿੱਚ? ਮੇਰੇ ਕਿਰਦਾਰ ਦਾ ਨਾਮ ਆ ਜੀ ਇਨਕਲਾਬ। ਅੱਛਾ ਜੀ, ਇਨਕਲਾਬ। ਸੋ ਐਸਾ ਮੇਰਾ ਕਿਰਦਾਰ ਆ, ਅਤੇ ਇੱਕ ਐਸਾ ਕਿਰਦਾਰ ਆ ਜਿਹੜਾ ਆਮ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਨੇੜੇ ਤੇੜੇ ਦਾ ਕਿਰਦਾਰ ਲੱਗੇਗਾ ਜਦੋਂ ਤੁਸੀਂ ਮੂਵੀ ਦੇਖੋਗੇ, ਤੁਹਾਨੂੰ ਲੱਗੇਗਾ ਕਿ ਯਾਰ ਇਹ ਫੈਮਿਲੀ ਦੇ ਵਿੱਚ ਐਸੇ ਕਿਰਦਾਰ ਹੁੰਦੇ ਆ ਜੀ। ਕੁਛ ਇੱਕ ਪੜ੍ਹਿਆਂ ਲਿਖਿਆਂ ਦਾ ਕਿਰਦਾਰ ਆ, ਥੋੜ੍ਹੀ ਜਿਹੀ ਥੋੜ੍ਹੀ ਸੋਚਣੀ ਆ, ਜਿਹੜੀ ਥੋੜ੍ਹੀ ਜਿਹੀ ਸਮਾਰਟ ਹੋ ਜਾਂਦੀ ਆ, ਸਮਾਰਟ ਹੋ ਜਾਵੇ ਤਾਂ ਸਰ ਜਾਂਦਾ, ਜਦੋਂ ਅਸੀਂ ਓਵਰ ਸਮਾਰਟ ਹੋ ਜਾਂਦੇ ਹਾਂ ਉਦੋਂ ਪੰਗਾ ਪੈਂਦਾ। ਅੱਛਾ, ਸੋ ਐਸਾ ਕਿਰਦਾਰ ਆ, ਸੋ ਉਹ ਜਦੋਂ ਸਟੋਰੀ ਚੱਲਦੀ ਹੈ ਜੀ ਉਹਦੇ ਨਾਲ ਨਾਲ ਥਰੂ ਆਊਟ ਦਾ ਸਟੋਰੀ ਉਹ ਚੱਲਦਾ ਕਿਰਦਾਰ। ਸੋ ਇਨਕਲਾਬ ਮੈਨੂੰ ਚੰਗਾ ਲੱਗਿਆ ਕਿਰਦਾਰ ਨਿਭਾ ਕੇ, ਕਿਉਂਕਿ ਇੱਕ ਵੱਖਰੀ ਤਰ੍ਹਾਂ ਦਾ ਕਿਰਦਾਰ ਸੀਗਾ ਜੀ। ਇਸ ਤੋਂ ਬਾਅਦ ਕੋਈ ਹੋਰ ਫਿਲਮਾਂ ਕਰਨ ਦਾ ਵੀ ਇਰਾਦਾ ਬਣ ਗਿਆ ਕਿ? ਇਸ ਤੋਂ ਬਾਅਦ ਇੱਕ ਟੋਰਾਂਟੋ ਦੇ ਵਿੱਚ ਮੂਵੀ ਸ਼ੂਟ ਹੋਣ ਜਾ ਰਹੀ ਸੀ ਜੀ, ਉਹਨਾਂ ਦੀ ਆਈ ਸੀ, ਪਰ ਉਹਦੇ ਵਿੱਚ ਹਜੇ ਗੱਲਬਾਤ ਚੱਲ ਰਹੀ ਸੀਗੀ, ਅਤੇ ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਚੰਗੀ ਸਕ੍ਰਿਪਟ ਆਊਗੀ ਤਾਂ ਡੈਫੀਨੇਟਲੀ। ਬਿਲਕੁਲ, ਸਾਡੀਆਂ ਦੁਆਵਾਂ ਵੀ ਤੁਹਾਡੇ ਨਾਲ ਨੇ ਕਿ ਤੁਸੀਂ ਆਪਣੇ ਇਸ ਨਵੇਂ ਰੋਲ ਦੇ ਵਿੱਚ ਵੀ ਕਾਮਯਾਬ ਹੋਵੋ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ ਯੂਟਿਊਬ 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ, ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ, ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।